हाँ जी, सत श्री अकाल सारिਆਂ ਨੂੰ ਵੈਲਕਮ ਬੈਕ ਟੂ ਮਾਈ ਚੈਨਲ ਪੰਜਾਬੀ ਅਨਬਾਕਸਿੰਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਅਨਬਾਕਸ ਕਰਾਂਗੇ ਲਾਸਟ ਵੀਡੀਓ ਰਿਗਾਰਡਿੰਗ ਜਿਹੜੀ ਲਾਸਟ ਵੀਡੀਓ ਆਪਾਂ ਮਾਈਕ ਦੀ ਪਾਈ ਸੀ। ਉਸ ਮਾਈਕ 'ਚ ਔਕਸ ਦੀ ਵਾਇਰ ਸੀ ਤੇ ਔਕਸ ਦੀ ਵਾਇਰ ਡਾਇਰੈਕਟਲੀ ਆਈਫੋਨ ਜਾਂ ਸੈਮਸੰਗ ਦੇ ਫੋਨ ਨਾਲ ਅਟੈਚ ਨਹੀਂ ਹੋ ਸਕਦੀ, ਤਾਂ ਇਹਦੇ ਲਈ ਆਪਾਂ ਇੱਕ ਜੈਕ ਆਰਡਰ ਕੀਤਾ, ਉਹਦੀ ਅਨਬਾਕਸਿੰਗ ਕਰਾਂਗੇ। ਜੈਕ ਹੈ ਜੋਬੀਜ਼ ਕੰਪਨੀ ਦਾ, ਜੋ ਕਿ ਬਹੁਤ ਹੀ ਵਧੀਆ ਹੈ। ਰਿਟਰਨ ਵੀ ਅਵੇਲੇਬਲ ਆ, ਜੇ ਤੁਹਾਨੂੰ ਨਹੀਂ ਪਸੰਦ ਆ ਤੁਸੀਂ ਰਿਟਰਨ ਵੀ ਕਰ ਸਕਦੇ ਹੋ, ਪਰ ਮੈਂ ਇਹਨੂੰ 10 ਦਿਨਾਂ ਤੋਂ ਯੂਜ਼ ਕਰ ਰਹੀ ਹਾਂ। ਬਹੁਤ ਹੀ ਵਧੀਆ ਕੁਆਲਿਟੀ ਦਾ ਹੈ। ਇਸ ਨੂੰ ਤੁਸੀਂ ਆਪਣੇ ਮਾਈਕ ਨਾਲ ਅਟੈਚ ਕਰਕੇ ਆਪਣੀ ਵੌਇਸ ਰਿਕਾਰਡ ਕਰ ਸਕਦੇ ਹੋ। ਜਿਨ੍ਹਾਂ ਕੋਲ ਆਈਫੋਨ 11 12 13 14 ਪ੍ਰੋ ਮੈਕਸ ਆ, ਉਹ ਇਸ ਜੈਕ ਦਾ ਯੂਜ਼ ਕਰ ਸਕਦੇ ਹੋ। ਜਿਨ੍ਹਾਂ ਕੋਲ ਸੈਮਸੰਗ ਦਾ ਫੋਨ ਆ, ਉਹ ਟਾਈਪ ਸੀ ਜੈਕ ਆਰਡਰ ਕਰ ਸਕਦੇ ਹੋ। ਸੇਮ ਕੰਪਨੀ ਜੋਬੀਜ਼ ਟਾਈਪ ਸੀ ਵੀ ਅਵੇਲੇਬਲ ਆ। 292 ਇਹਦਾ ਪ੍ਰਾਈਸ ਆ, ਬਹੁਤ ਹੀ ਜੈਨੂਅਨ ਪ੍ਰਾਈਸ ਆ। ਮਾਰਕੀਟ 'ਚ ਮੈਂ ਲੈਣ ਗਈ ਸੀ ਤਾਂ ਇਹ 430 ਦਾ ਮਿਲ ਰਿਹਾ ਸੀ, ਬਟ ਇਹ ਬਹੁਤ ਹੀ ਵਧੀਆ ਪ੍ਰਾਈਸ 'ਚ ਤੁਹਾਨੂੰ ਮਿਲ ਗਿਆ ਹੈ ਐਮਾਜ਼ਨ ਕੰਪਨੀ ਤੋਂ। ਸਕਰੀਨਸ਼ਾਟ ਮੈਂ ਤੁਹਾਨੂੰ ਸ਼ੇਅਰ ਕਰ ਦੇਵਾਂਗੀ। ਤੁਸੀਂ ਇਸ ਨੂੰ ਯੂਜ਼ ਕਰਕੇ ਆਪਣਾ ਮਾਈਕ ਦੀ ਰਿਕਾਰਡਿੰਗ ਬੜੀ ਈਜ਼ੀਲੀ ਅਤੇ ਬੜੀ ਕਲੈਰਿਟੀ ਨਾਲ ਕਰ ਸਕਦੇ ਹੋ। ਜੈਕ ਤੁਹਾਡੇ ਹੋਰ ਕੰਮ ਵੀ ਆ ਸਕਦਾ ਹੈ। ਹੋਪ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਰਿਵਿਊਜ਼ ਵਧੀਆ ਲੱਗ ਰਿਹਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇਸ ਨੂੰ ਅੱਗੇ ਸ਼ੇਅਰ ਕਰ ਦਿਓ। ਥੈਂਕ ਯੂ, ਹੈਵ ਅ ਨਾਈਸ ਡੇ, ਬਾਏ ਬਾਏ।